वेलकम स्टूडेंट्स, असी अज करांगे एजुकेशनल साइकोलॉजी सिक्ख्या मनोविज्ञान इहदा मीनिंग डेफिनेशन करांगे। असी की हुंदा सिक्ख्या मनोविज्ञान? सिक्ख्या मनोविज्ञान दो शब्दों तो मिलके बने हैं। पहला शब्द है सिक्ख्या ते दूसरा है मनोविज्ञान। सिक्ख्या मनोविज्ञान दे विच जे मनोविज्ञान की गल करिए तां मनोविज्ञान की आ? विहार दे अनुभवां दा विज्ञान। सिक्ख्या की आ? सिक्ख्या दा उद्देश व्यक्ति की शख्सियत का एक सार विकास करना है, हारमोनीअस डिवेलपमेंट कहने जिन्हों। अजिहियां अवस्थावां जिन्हां द्वारा शख्सियत का स्वतंत्र ते संपूर्ण विकास हो सके पैदा करना स्कूलों के अध्यापकों का काम आ, यही आधुनिक सिक्ख्या का अर्थ है। पर आधुनिक सिक्ख्या का अर्थ है जिहड़ा ये मनोविज्ञान के ज्ञान से निर्भर करता है। इसलिए असीं कह सकते हैं कि सिक्ख्या मनोविज्ञान सिक्ख्या समस्यावां ते लागू होण वाला मनोविज्ञान है। सिक्ख्या मनोविज्ञान है जिहड़ा वो सिक्ख्या समस्यावां ते लागू होण वाला मनोविज्ञान। इहदियां डेफिनेशन तो मीनिंग क्लीयर करदे हां। होर असीं ट्रो की डेफिनेशन है, एजुकेशनल साइकोलॉजी इज़ द स्टडी ऑफ साइकोलॉजिकल आस्पेक्ट्स ऑफ एजुकेशनल सिचुएशंस। सिक्ख्या मनोविज्ञान सिक्ख्या परिस्थितियां दे मनोविज्ञान दे तत्तां दा अध्ययन करता है। फिर अगे डेफिनेशन है, एजुकेशनल साइकोलॉजी इज एप्लीकेशन ऑफ द फाइंडिंग्स एंड द थ्योरी ऑफ साइकोलॉजी इन द फील्ड ऑफ एजुकेशन। स्किनर ने की परिभाषा दी है? ये सिक्ख्या मनोविज्ञान विज्ञान की वो शाखा है जो सीखण सिखाउण नाल संबंधित है। स्टीफन की डेफिनेशन देखते हैं असी, सिक्ख्या मनोविज्ञान सिक्ख्या के वाधे ते विकास का विधिगत अध्ययन। अगे होर डेफिनेशन है, युद्ध की डेफिनेशन है, सिक्ख्या मनोविज्ञान अजिहा विज्ञान है जो व्यक्तियों विच होए परिवर्तनों का वर्णन ते व्याख्या करता है जो विकास की भिन्न भिन्न हालातों विच हुंदे ने। अगे एलिस क्रो की एक होर डेफिनेशन है, एजुकेशनल साइकोलॉजी रिप्रजेंट्स द एप्लीकेशन ऑफ साइंटिफिकली derived principles of human reactions that affect teaching and learning। सिक्ख्या मनोविज्ञान विज्ञानक विधि तो प्राप्त किए जाने वाले मनुखी प्रतिक्रियावां दे उन्हां सिद्धांतों की वरतों नूं प्रस्तुत करता है जो अध्यापन ते सीखण नूं प्रभावित करते ने। यह सारियां परिभाषावां दे आधार ते असीं कह सकते हैं कि सिक्ख्या मनोविज्ञान आ जिहड़ा सिक्ख्या हालत दे सिलसिले विच विद्यार्थी जां बच्चे जां व्यक्ति दे अध्ययन नाल संबंधित आ। सिक्ख्या मनोविज्ञानक आ जिहड़ा उह सिक्ख्या दे हालतां विच सिख्यार्थी नाल सिख्यार्थी जां व्यक्ति दे अध्ययन नाल संबंधित आ। हुण असीं इत्थे तत्तां दी गल करदे हां। सिक्ख्या मनोविज्ञान दे खेत्र विच जिहड़े 6 तत्त ने उह शामिल ने, ਕਿਹੜੀਆਂ ਕਿਹੜੇ ਆਸਪੈਕਟ ਨੇ? ਇਹਦੇ ਨੰਬਰ 1 ਤੇ ਹੈਗਾ ਲਰਨਰ, ਸਿੱਖਿਆਰਥੀ। ਸਿੱਖਿਆਰਥੀ ਸ਼ਬਦ ਤੋਂ ਸਾਡਾ ਭਾਵ ਉਹ ਵਿਦਿਆਰਥੀ ਜਿਹੜੇ ਨਿੱਜੀ ਜਾਂ ਸਮੂਹਿਕ ਰੂਪ ਤੋਂ ਕਲਾਸ ਸਮੂਹ ਵਿੱਚ ਮੌਜੂਦ ਹੁੰਦੇ ਹਨ, ਉਹ ਵਿਅਕਤੀ ਜਿਸ ਲਈ ਇਹ ਪ੍ਰੋਗਰਾਮ ਕੰਮ ਕਰ ਰਿਹਾ ਹੈ। ਸਿੱਖਿਆਰਥੀ ਦਾ ਵਰਡ ਲਰਨਰ, we mean the pupils or the students who individually or collectively comprise the classroom group, the person on whose behalf of the program exist or operate। ਸਿੱਖਿਆਰਥੀ ਹੈ ਜਿਹੜਾ ਇਸਦਾ ਕਿਹੜੇ ਕਿਹੜੇ ਪੱਖਾਂ ਤੋਂ ਅਧਿਐਨ ਕੀਤਾ ਜਾਂਦਾ ਹੈ, ਜਿਵੇਂ ਤੁਹਾਡੇ ਪੇਪਰ ਦਾ ਵੀ ਵਿਸ਼ਾ ਹੈ ਬੁੱਧੀ ਅਤੇ ਵਿਕਾਸ, ਭਾਵ ਉਸਦਾ ਸਰੀਰਕ ਬੌਧਿਕ ਸੰਵੇਗਾਤਮਕ ਅਤੇ ਸਮਾਜਿਕ ਵਿਕਾਸ। ਬੁੱਧੀ ਰੁਝਾਨ ਅਤੇ ਸ਼ਖਸੀਅਤ, ਪਰਿਵਾਰ, ਸਕੂਲ, ਸਮਾਜ, ਰਾਜ,
ਜਿਹੇ ਸਮਾਜਿਕ ਅਭਿਕਰਨ ਜਿਹੜੇ ਸ਼ਖਸੀਅਤ ਦੇ ਪ੍ਰਭਾਵ ਪਾਉਂਦੇ ਨੇ ਉਹਨਾਂ ਦਾ ਅਧਿਐਨ, ਫਿਰ ਮਾਨਸਿਕ ਸਿਹਤ, ਸਮਾਜੋਜਨ, ਵਿਅਕਤੀਗਤ ਭਿੰਨਤਾਵਾਂ ਦਾ ਅਧਿਐਨ, ਸਿੱਖਣ ਪ੍ਰਕਿਰਿਆ ਜਿਹੜੀ ਦੂਜਾ ਆਸਪੈਕਟ ਹੈ ਇਹਦਾ, ਦਾ ਲਰਨਿੰਗ ਪ੍ਰੋਸੈਸ। ਸਿੱਖਣ ਪ੍ਰਕਿਰਿਆ ਤੋਂ ਕੀ ਭਾਵ ਆ, ਵਿਦਿਆਰਥੀਆਂ ਦੇ ਸਿੱਖਣ ਸਮੇਂ ਜੋ ਚੱਲਦਾ ਰਹਿੰਦਾ ਹੈ ਉਹ ਸਿੱਖਣ ਪ੍ਰਕਿਰਿਆ ਹੁੰਦੀ ਹੈ। ਜੋ ਕੁਝ ਵੀ ਚੱਲਦਾ ਹੈ ਉਹ ਸਿੱਖਣ ਪ੍ਰਕਿਰਿਆ ਹੈ। ਇੱਥੇ ਇੱਕ ਡੈਫੀਨੇਸ਼ਨ ਲੈ ਲੈਂਦੇ ਹਾਂ ਅਸੀਂ, ਸਿੱਖਣ ਪ੍ਰਕਿਰਿਆ ਉਹ ਹੈ ਜਿਸ ਰਾਹੀਂ ਵਿਦਿਆਰਥੀ ਆਪਣੇ ਵਿਵਹਾਰ ਵਿੱਚ ਪਰਿਵਰਤਨ ਲਿਆਉਂਦੇ ਹਨ ਅਤੇ ਆਪਣੇ ਕਾਰਜ ਪ੍ਰਦਰਸ਼ਨ ਵਿੱਚ ਸੁਧਾਰ ਲਿਆਉਂਦੇ ਹਨ, ਆਪਣੇ ਵਿਚਾਰ ਨੂੰ ਪੁਨਰ ਸੰਗਠਿਤ ਕਰਦੇ ਨੇ, ਵਿਵਹਾਰ ਦੇ ਨਵੇਂ ਢੰਗ, ਨਵੇਂ ਅੰਸ਼ਾਂ ਦੀ ਜਾਣਕਾਰੀ ਦੀ ਖੋਜ ਕਰਦੇ ਨੇ। ਲਰਨਿੰਗ ਪ੍ਰੋਸੈਸ ਇਜ਼ ਦਾ ਪ੍ਰੋਸੈਸ ਬਾਏ ਵਿੱਚ ਪੀਪਲਜ਼ ਐਕਵਾਇਰ ਚੇਂਜਿਸ ਇਨ ਦੇਅਰ ਬਿਹੇਵੀਅਰ, ਇੰਪਰੂਵ ਪਰਫੋਰਮੈਂਸ, ਰਿਕੋਗਨਾਈਜ਼ ਦੇਅਰ ਥਿੰਕਿੰਗ ਔਰ ਡਿਸਕਵਰ ਨਿਊ ਵੇਜ਼ ਬਿਹੇਵਿੰਗ ਐਂਡ ਨਿਊ ਕਨਸੈਪਟਸ ਐਂਡ ਇਨਫੋਰਮੇਸ਼ਨ। ਜਿਹੜੇ ਇਹ ਆਸਪੈਕਟ ਆ ਉਹ ਸਿੱਖਿਆ ਮਨੋਵਿਗਿਆਨ ਦੇ ਹੇਠ ਲਿਖੇ ਪਹਿਲੂਆਂ ਦਾ ਅਧਿਐਨ ਕਰਦੀ ਹੈ। ਕਿਹੜੇ ਕਿਹੜੇ ਪਹਿਲੂ ਨੇ ਉਹ? ਸਿੱਖਣ ਪ੍ਰਕਿਰਿਆ ਦੀ ਪ੍ਰਕਿਰਤੀ ਜਿਸ ਵਿੱਚ ਸਿੱਖਣ ਦੇ ਸਿਧਾਂਤ ਸ਼ਾਮਲ ਹਨ, ਪ੍ਰਭਾਵਸ਼ਾਲੀ ਸਿੱਖਣ ਦੇ ਨਿਯਮ ਅਤੇ ਵਿਧੀਆਂ, ਸਿੱਖਣ ਪ੍ਰਕਿਰਿਆ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕ ਜਿਨ੍ਹਾਂ ਵਿੱਚ ਪ੍ਰੇਰਣਾ, ਆਦਤਾਂ, ਧਿਆਨ, ਰੁਚੀਆਂ, ਚਿੰਤਨ, ਤਰਕ, ਸਮੱਸਿਆ ਸਮਾਧਾਨ, ਸਿਰਜਣਸ਼ੀਲਤਾ, ਸਮ੍ਰਿਤੀ ਅਤੇ ਬਿਸਮ੍ਰਿਤੀ, ਸਿੱਖਣ ਦੀ ਥਾਂ ਬਦਲੀ, ਕੌਸ਼ਲ ਸਿੱਖਣਾ ਅਤੇ ਪ੍ਰਤਿਅ ਨਿਰਮਾਣ ਅਭਿਵ੍ਰਿਤੀਆਂ ਆਦਿ ਜਿਹੜੀਆਂ ਨੇ ਇਸ ਦੇ ਵਿਸ਼ਾ ਵਸਤੂ ਦੇ ਵਿੱਚ ਆਉਂਦੀਆਂ ਨੇ। ਅੱਗੇ ਸਿੱਖਣ ਸਥਿਤੀਆਂ ਨੇ ਤੀਜਾ ਆਸਪੈਕਟ, ਦਾ ਲਰਨਿੰਗ ਸਿਚੁਏਸ਼ਨ। ਸਿੱਖਣ ਸਥਿਤੀਆਂ ਤੋਂ ਭਾਵ ਆ ਉਹ ਕਾਰਕ ਜਿਹੜੇ ਸਿੱਖਣ ਅਤੇ ਪ੍ਰਕਿਰਿਆ ਨੂੰ ਪ੍ਰਭਾਵਿਤ ਕਰਦੇ ਨੇ। ਬਾਏ ਲਰਨਿੰਗ ਸਿਚੁਏਸ਼ਨਸ ਵੀ ਮੀਨ ਦਾ ਫੈਕਟਰਸ ਵਿੱਚ ਅਫੈਕਟ ਦਾ ਲਰਨਿੰਗ ਐਂਡ ਲਰਨਿੰਗ ਪ੍ਰੋਸੈਸ। ਸਿੱਖਣ ਸਥਿਤੀ ਵਿੱਚ ਸਿੱਖਣ ਮਨੋਵਿਗਿਆਨ ਆ ਜਿਹੜਾ ਉਹ ਹੇਠਲੀਆਂ ਚੀਜ਼ਾਂ ਦਾ ਅਧਿਐਨ ਕਰਦਾ ਹੈ। ਨੰਬਰ 1 'ਤੇ ਕਲਾਸ ਪ੍ਰਬੰਧਨ ਅਤੇ ਅਨੁਸ਼ਾਸਨ, ਨੰਬਰ 2 'ਤੇ ਪ੍ਰਵਿਧੀਆਂ ਜਿਨ੍ਹਾਂ ਵਿੱਚ ਕਲਾਸ ਵਿੱਚ ਸਿੱਖਣ ਨੂੰ ਸੁਵਿਧਾ ਪੂਰਨ ਬਣਾਉਣ ਵਾਲੀਆਂ ਪ੍ਰੇਰਨਾਤਮਕ ਪ੍ਰਵਿਧੀਆਂ ਅਤੇ ਸਹਾਇਕ ਸਾਧਨ ਸ਼ਾਮਲ ਹੁੰਦੇ ਨੇ। ਫਿਰ ਹੈਗਾ ਮੁਲਾਂਕਣ ਪ੍ਰਵਿਧੀਆਂ ਅਤੇ ਕਾਰਜ ਪ੍ਰਵਿਧੀਆਂ ਜਿਨ੍ਹਾਂ ਵਿੱਚ ਸਿੱਖਿਆ ਸੰਖਿਅਕੀ ਸ਼ਾਮਲ ਹੈ। ਫਿਰ ਹੈਗਾ ਵਿਸ਼ਿਸ਼ਟ ਬੱਚਿਆਂ ਨੂੰ ਪੜ੍ਹਾਉਣ ਦੀਆਂ ਵਿਧੀਆਂ ਜਿਨ੍ਹਾਂ ਵਿੱਚ ਪ੍ਰਤਿਭਾਸ਼ਾਲੀ, ਪਛੜੇ ਹੋਏ, ਕਦਾਚਾਰੀ, ਸਮੱਸਿਆਤਮਕ, ਵਿਕਲਾਂਗ, ਚਾਹੇ ਉਹ ਸਰੀਰਕ ਪੱਖੋਂ ਹੋਣ, ਮਾਨਸਿਕ, ਸੰਵੇਗਾਤਮਕ ਅਤੇ ਸਮਾਜਿਕ ਕਿਸੇ ਵੀ ਢੰਗ ਨਾਲ ਵਿਕਲਾਂਗ ਹੋਣ, ਉਹ ਸਪੈਸ਼ਲ ਜਿਹੜੀ ਐਜੂਕੇਸ਼ਨ ਆ ਉਹਦਾ ਹਿੱਸਾ ਹੁੰਦੇ ਨੇ। ਫਿਰ ਹੈ ਅਗਵਾਈ ਅਤੇ ਸਲਾਹ ਮਸ਼ਵਰਾ। ਇਹਨਾਂ ਜਿਹੜੇ ਖੇਤਰਾਂ ਦੇ ਵਿੱਚ ਸਿੱਖਣ ਸਥਿਤੀਆਂ ਨੂੰ ਅਧਿਐਨ ਕੀਤਾ ਜਾਂਦਾ ਹੈ ਸਿੱਖਿਆ ਮਨੋਵਿਗਿਆਨ ਦੇ ਵਿੱਚ। ਸਿੱਖਿਆ ਮਨੋਵਿਗਿਆਨ ਦਾ ਖੇਤਰ ਆ ਜਿਹੜਾ ਉਹਦੇ ਵਿੱਚ ਇਹ ਜਿਹੜੇ 6 ਆਸਪੈਕਟ ਨੇ ਉਹ ਆਉਂਦੇ ਨੇ, ਜਿਹਦੇ ਵਿੱਚ ਅਸੀਂ ਕਹਾਂਗੇ ਸਿੱਖਿਆਰਥੀ, ਸਿੱਖਣ ਪ੍ਰਕਿਰਿਆ, ਸਿੱਖਣ ਸਥਿਤੀ, ਸਿੱਖਣ ਅਨੁਭਵ, ਅਧਿਆਪਨ ਸਥਿਤੀ ਅਤੇ ਮੁਲਾਂਕਣ। ਤਾਂ ਹੁਣ ਅਸੀਂ 3 ਕਰ ਚੁੱਕੇ, ਅੱਗੇ 3 ਹੋਰ ਦੇਖਦੇ ਹਾਂ। ਚੌਥੇ ਨੰਬਰ 'ਤੇ ਹੈਗਾ ਲਰਨਿੰਗ ਐਕਸਪੀਰੀਅੰਸ। ਇਸ ਵਿੱਚ ਵਿਦਿਆਰਥੀਆਂ ਦੇ ਪਰਿਪੱਕਤਾ ਪੱਧਰ ਅਨੁਸਾਰ ਕਿਰਿਆਵਾਂ ਅਤੇ ਵਿਸ਼ਾ ਵਸਤੂ ਸ਼ਾਮਲ ਹੈ। ਮੈਂਟਲ ਏਜ ਦੇ ਹਿਸਾਬ ਨਾਲ ਉਹਨਾਂ ਦੀ ਦੇ ਹਿਸਾਬ ਨਾਲ ਲਰਨਿੰਗ ਐਕਸਪੀਰੀਅੰਸ ਨੇ ਜਿਹੜੇ ਉਹਨਾਂ ਨੂੰ ਦਿੱਤੇ ਜਾਂਦੇ ਨੇ। ਸਿੱਖਿਆ ਮਨੋਵਿਗਿਆਨ ਦਾ 1 ਤੱਤ। ਫਿਰ ਅਧਿਆਪਨ ਸਥਿਤੀ, ਟੀਚਿੰਗ ਸਿਚੁਏਸ਼ਨ। ਸਿੱਖਿਆ ਮਨੋਵਿਗਿਆਨ ਦੀ ਪ੍ਰਤਿਭਾਸ਼ੀਲਤਾ ਉਦੋਂ ਹੀ ਸਾਰਥਕ ਹੁੰਦੀ ਹੈ ਜਦੋਂ ਅਧਿਆਪਨ ਸਿੱਖਣ ਸਥਿਤੀ ਵਿੱਚ ਇਸਦੀ ਵਿਧੀਆਂ ਅਤੇ ਸਿੱਟੇ ਸਿੱਖਿਆ ਕਾਰਜ ਵਿਧੀਆਂ ਦਾ ਭਾਗ ਬਣ ਜਾਂਦੇ ਨੇ। ਫਿਰ ਹੈਗਾ ਲਾਸਟ 'ਤੇ ਸਿੱਖਣ ਅਨੁਭਵਾਂ ਦਾ ਮੁਲਾਂਕਣ, ਇਵੈਲੂਏਸ਼ਨ ਆਫ ਲਰਨਿੰਗ ਐਕਸਪੀਰੀਅੰਸ। ਜਿਹੜਾ ਇਹ ਵਿਸ਼ਾ ਵਸਤੂ ਆ ਉਹ ਰੀਸੈਂਟਲੀ ਜਿਹੜਾ ਇਹ ਸਿੱਖਿਆ ਮਨੋਵਿਗਿਆਨ ਦੇ ਵਿੱਚ ਸ਼ਾਮਲ ਹੋਇਆ ਹੈ।
कि सीखण अनुभवों का मुलांकण आ जिहड़ा वी सिख्या मनोविज्ञान का विशा वस्तु आ। तां इह सीगा सिख्या मनोविज्ञान का विशा वस्तु। चार आसपैक्ट सॉरी छे आसपैक्ट ने उहदे। तां अज दी वीडियो सीगी जिहड़ी साडी सिख्या मनोविज्ञान का अर्थ परिभाषा ते इसका कंसैप्ट समझण लई। इस वीडियो दे विच इन्ना ही, अगे नैक्सट कंसैप्ट नाल मिलदे आ। बने रहो चैनल दे नाल, सबसक्राइब करो जे तुसी नहीं कीता अजे तक। वीडियो पसंद आउंदी है लाइक करो, कमेंट करो। ओके, थैंक्स।